महाराज जी ने अपने अंत समय अपने सारे परिवार अपने नजदीक बुला लिया, नेड़े बुला लिया। सो आख्या भाई हुण साडा समा आ गया कि असी हुण उस अकाल वाहेगुरु के बाणे अंदर ये पांच भूतक शरीर नूं छड के चले जाए। पर जो संसार का दुनिया का रवैया वो असी देखते हैं भी मगरों रोण धोन पै जाता, इस करके जिन्हों ने भी मेरे नाल कोई विचार करनी है गलबात करनी है तो हुण कर लो, जिन्होंने कोई प्यार करना है प्रेम करना है तो मेरे ज्यौदे जी करो, मगरों फिर किसी ने रोना होना। ते गुरु के प्यारे हो अज साडे सिख इतिहास में यह माण मर्यादा लिखी भी जिस वेले भी ऐसी कोई घटना वापरती है तो फिर असी जीव किसी मुश्किल में है किसी दुख में है रोग सुख में है तो असी उसको बाणी सुनानी है उसके कोल बैठ के बाणी पढ़नी और पांच भूतक शरीर को त्याग के जीव चलिया जाता है तो फिर असी मगरों बाणी पढ़ के कीर्तन करना है तो कथा करना। ਵਾਹਿਗੁਰੂ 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 ਇੱਕ ਓਮਕਾਰ ਵਾਹਿ ਸ੍ਰੀ ਗੁਰਬੋਧੀ ਸਾਹਿਬ ਵਾਹਿ ਸ੍ਰੀ ਗੁਰਬੋਧੀ ਜੀ ਦੀ ਪਾਤਸ਼ਾਹ ਸ੍ਰੀ ਕਿਰਤੋਂ ਗੁਰਬੋਧੀ ਸਮਰੱਥ ਗੁਰੂ ਨਾਨਕ ਲੈ ਕੇ ਆਏ ਮੇਰਾ ਅਨੰਦ ਗੁਰ ਦੇ ਅਮਰਦਾਸ ਰਾਮਦਾਸ ਸਿੰਘ ਸਾਹਿਬ ਆ ਜਨ ਹਰ ਗੋਬਿੰਦ ਸਿੰਘ ਸਿਧਾਰਾਇ ਸ੍ਰੀ ਹਰਕ੍ਰਿਸ਼ਨ ਧਿਆਈ ਹੈ ਜੀ ਸਿੱਖੇ ਸਤ ਪਿਆਰੇ ਤੇਗ ਬਹਾਦਰ ਸਿੰਘ ਹੈ ਪਰ ਨੌਵੇਂ ਦੇ ਅਵਤਾਰ ਸਾਹਿਬ ਤੀਨ ਸੌ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭਾ ਸਦਾਨੀ ਅਮਰਤ ਕਿਤਾਬੇ ਸਾਹਿਬ ਕੀਰਤਨ ਕਥਾ ਸਮਾਗਮ ਹੋਇਆ ਬੇਅੰਤ ਸੰਗਤਾਂ ਹਾਜ਼ਰੀਆਂ ਭਰੀਆਂ ਸਤਿਗੁਰੂ ਦੀ ਪੜ੍ਹੀ ਸੁਣੀ ਬਾਣੀ ਦਾ ਭਾਵ ਕਥਾ ਕੀਰਤਨ ਦਾ ਭਾਵ ਪਰਿਵਾਰ ਵੱਲੋਂ ਕੀਤੀ ਸੇਵਾ ਦਾ ਭਾਵ ਵਿਛੜੀ ਆਤਮਾ ਨੂੰ ਬਖਸ਼ਣਾ ਭਲਾ ਕਰਕੇ ਪਿੱਛੇ ਪਰਿਵਾਰ ਨੂੰ ਸਤਿਗੁਰੂ ਦੀ ਭਾਣਾ ਮੰਨਣ ਦਾ ਨਾਮ ਜਪਣ ਦਾ ਭਾਵ ਬਖਸ਼ੀ ਕਿੰਨਾ ਕੁ ਉਹਦੇ ਨਾਲ ਤੁਹਾਡਾ ਸਹਿਯੋਗ ਸੀ। ਮੈਂ ਆਪਣੇ ਨਗਰ ਦੀ ਨਗਰ ਪੰਚਾਇਤ ਪਿੰਡ ਦੇ ਸਾਰੇ ਮੋਹਤਵਾਦ
माई भाई बजुर्ग भैन रिश्तेदार समूह जिन्हें भी साढ़े रिश्तेदार हैं जां अमरीक सिंह जी के दोस्त मित्र इलाका निवासी पंच सरपंच मेरे भतीजे जिहड़े मेरे साथी हैं मैं उन्हां सारयां दा शुक्रगुजार हाँ कि तुसी सारयां ने अज इत्थे आ के मेरे छोटे वीर नूं श्रद्धांजलि दित्ती है ते शरदा दे फुल पेंट कीते हन। हर एक रंग है
ਸਤਿਗੁਰਾਂ ਦੇ ਪਾਣੇ ਅੰਦਰ ਸਭਨਾ ਮਰਨਾ ਆਇਆ ਵੀ ਸੋਹਣਾ ਸਭਨਾ ਪੁੱਛੋ ਜਾਏ ਸਿਆਣੇ ਆਪੇ ਮਿਲਣ ਸੰਸਾਰ ਜੋ ਵੀ ਜੀਵ ਆਇਆ ਹੈ ਉਸਨੇ ਇਤਨਾ ਇੱਕ ਦੇਣ ਇਸ ਸੰਸਾਰ ਨੂੰ ਚਲੇ ਇਹ ਕੁਦਰਤੀ ਅਤੇ ਰੱਬੀ ਅਤੇ ਸਤਿਗੁਰਾਂ ਦੀ ਬਾਣੀ ਦਾ ਫੈਸਲਾ ਹੈ ਜੰਮਣ ਅਤੇ ਮਰਨ ਦਾ ਮਰਨਾ ਹੁੰਦਾ ਅਤੇ ਸਾਨੂੰ ਬਹੁਤ ਵੱਡਾ ਜਿਹੜਾ ਦੁੱਖ ਹੁੰਦਾ ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਜੰਮਣ ਮਰਨ ਹੁਕਮ ਹੈ ਭਾਣੇ ਆਵੇ ਉਹਦਾ ਇਹ ਹੁਕਮ ਹੀ ਹੈ ਵੀ ਬੰਦਾ ਮਨੁੱਖ ਜੀਵ ਆਉਂਦਾ ਵੀ ਉਹਦੇ ਹੁਕਮ 'ਚ ਹੀ ਹੈ ਅਤੇ ਜਾਂਦਾ ਵੀ ਉਹਦੇ ਹੁਕਮ 'ਚ ਇਹ ਉਹਦੇ ਘਰ ਦੀ ਮਰਿਆਦਾ ਸੋ ਬਹੁਤ ਹੀ ਸਤਿਕਾਰਯੋਗ ਭਾਈ ਅਮਰੀਕ ਸਿੰਘ ਜੀ ਸਰਪੰਚ ਜੋ ਇਸ ਸੰਸਾਰ 'ਤੇ ਆਏ ਅਤੇ ਸਤਿਗੁਰਾਂ ਦੇ ਬਾਣੇ ਅੰਦਰ ਉਸ ਵਾਹਿਗੁਰੂ ਅਕਾਲ ਪੁਰਖ ਦੇ ਹੁਕਮ ਅੰਦਰ ਇਸ ਸੰਸਾਰ ਤੋਂ ਚਲੇ ਗਏ ਅਸੀਂ ਸਾਰੇ ਉਹਨਾਂ ਨੂੰ ਨਾਲ ਜੁੜਨਾ ਸਤਿ ਨਾਮ
कि माता पिता भैन भाई संगी साथी कोई भी इस बेचारे जीव की सहायता नहीं कर सकता। उसे केवल के केवल परमेश्वर परमात्मा नाम की सहायता करता है। जिन्हें अज भाई साहब आए मई सिंह जी सबका सरपंच उन्होंने याद में आप सारे मिलते हैं। सतगुरु ने यह गुरमा ज्यादा सानू दसी है कि जिस वेले भी जीव चढ़ाई कर जाता है तो उसकी विछड़ी आत्मा के भले वास्ते उस आत्मा की शांति वास्ते गुरबाणी नाल जुड़ना है। अंत सतगुर बोलिया मैं पीछे कीर्तन करो निर्वाण सतगुरु की रबी बाणी का कीर्तन करता केशो गोपाल पंडित सतगुरु हर हर कथा पढ़े पुराण सतगुरु ने वचन किए उस वाहेगुरु अकाल पुरख परमात्मा जी की उस कथा कर ये मेरे सतगुरु ने सानू जिहड़ा है मर्यादा दिती हुई है पर यह मर्यादा सानू दिती किने तीजे पातशाह गुरु अमरदास सतगुरु ने यह सानू माण मर्यादा समझाई है कि सतगुर भाणे अपने वह परिवार सदाया मत मैं पिछे कोई रोग सी सो मैं मूल ना पाया। तीजे पातशाह गुरु अमरदास सतगुरु जी महाराज जी ने अपने अंत समय अपने सारे परिवार अपने नजदीक बुला लिया नेड़े बुला लिया सो आख्या भाई हुण साडा समा आ गया कि असी हुण उस अकाल पुरख वाहेगुरु के भाणे अंदर ये पांच भूतक शरीर नूं छड के चले जाए पर जो संसार का दुनिया का रवैया वो असी देखते हैं भी मगरों रोण धोन पै जाता इस करके जिन्हों ने भी मेरे नाल कोई विचार करनी है गलबात करनी है तो हुण कर लो जिन्हों ने कोई प्यार करना है प्रेम करना है तो मेरे ज्यौदे जी करो मगरों फिर किसी ने रोना होना ਤੇ ਗੁਰੂ ਦੇ ਪਿਆਰੇ ਹੋ ਅੱਜ ਸਾਡੇ ਸਿੱਖ ਇਤਿਹਾਸ ਵਿੱਚ ਇਹ ਮਾਣ ਮਰਿਆਦਾ ਲਿਖੀ ਵੀ ਜਿਸ ਵੇਲੇ ਵੀ ਐਸੀ ਕੋਈ ਘਟਨਾ ਵਾਪਰਦੀ ਹੈ ਤਾਂ ਫਿਰ ਅਸੀਂ ਜੀਵ ਕਿਸੇ ਮੁਸ਼ਕਲ ਵਿੱਚ ਹੈ ਕਿਸੇ ਦੁੱਖ ਵਿੱਚ ਹੈ ਰੋਗ ਸੁੱਖ ਵਿੱਚ ਹੈ ਤਾਂ ਅਸੀਂ ਉਸਨੂੰ ਬਾਣੀ ਸੁਣਾਉਣੀ ਹੈ ਉਹਦੇ ਕੋਲ ਬੈਠ ਕੇ ਬਾਣੀ ਪੜ੍ਹਨੀ ਔਰ ਪੰਜ ਭੂਤਕ ਸਰੀਰ ਨੂੰ ਤਿਆਗ ਕੇ ਜੀਵ ਚੜਿਆ ਜਾਂਦਾ ਹੈ ਅਤੇ ਫਿਰ ਅਸੀਂ ਮਗਰੋਂ ਬਾਣੀ ਪੜ੍ਹ ਕੇ ਅਤੇ ਕੀਰਤਨ ਕਰਨਾ ਹੈ ਅਤੇ ਕਥਾ ਕਰਨਾ ਉਸ ਪਰਮਾਤਮਾ ਦੀ ਵਡਿਆਈ ਅਤੇ ਫਿਰ ਵੀ ਹੈ ਇਸ ਪੜ੍ਹੀ ਹੋਈ ਬਾਣੀ ਦਾ ਭਾਵ ਕਥਾ ਕੀਰਤਨ ਦਾ ਭਾਵ ਜਪੇ ਹੋਏ ਵਾਹਿਗੁਰੂ ਜਿਹੜਾ ਨਾਮ ਦਾ ਭਾਵ ਫਿਰ ਉਹ ਵਿਛੜੀ ਆਤਮਾ ਨੂੰ ਪ੍ਰਾਪਤ ਹੁੰਦਾ ਹੈ ਬੜਾ ਸੁਆਵਤ ਆਪਾਂ ਰਾਵੀ ਜਿਸ ਪਾਸੋਂ ਸ਼ਬਦ ਕੀਰਤ ਸਰਵਣ ਕਰੀਏ ਇੱਕ ਸ਼ਬਦ ਦੀ ਹਾਜ਼ਰੀ ਫਿਰ ਮੌਤ ਦੇ ਪ੍ਰਥਾਏ ਕਥਾ ਹੋਵੇਗੀ ਸੋ ਮੈਂ ਇੰਨੀ ਕੁ ਬੇਨਤੀ ਤਾਂ ਸ਼ੁਰੂਆਤ ਕੀਤੀ ਹੈ ਵੀ ਆਪਣੀ ਹਾਜ਼ਰੀ ਕੀਰਤਨ ਕਥਾ ਕਰਨ ਦੀ ਅਤੇ ਸਾਰਿਆਂ ਦੇ ਬੈਠ ਕੇ ਕਥਾ ਕੀਰਤਨ ਸੁਣ ਦੀ ਹੈ ਕਈ ਵਾਰੀ ਆਪਾਂ ਸਾਫ ਸੁਥਰੇ ਸ਼ਬਦਾਂ ਵਿੱਚ ਕਹਿ ਦਿੰਦੇ ਜੀ ਸੱਚੀ ਅਤੇ ਸੁੱਚੀ ਸਰਦਾ ਹਾਜ਼ਰੀ ਉਹ ਗੱਲਾਂ ਨਾਲ ਨਹੀਂ ਹੁੰਦੀ ਇਹੀ ਸੱਚੀ ਅਤੇ ਸੁੱਚੀ ਸਰਦਾ ਹਾਜ਼ਰੀ ਹੈ ਕੀਰਤਨ ਕਰੀਏ ਅਤੇ ਕੀਰਤਨ ਥੋੜ੍ਹੇ ਸਮੇਂ ਵਾਸਤੇ ਅਨੰਦ ਨਾਲ ਸੁਣੀਏ ਆਓ ਸਾਰੀਆਂ ਸੰਗਤਾਂ ਕਰ ਦਿੱਤਾ ਪੁੱਛ
Thank you.
उतरा
Thank you.
ਸੰਗਤ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ, ਅਸੀਂ ਵਾਹਿਗੁਰੂ ਜਪਦੇ ਹਾਂ, ਉਸ ਵੇਲੇ ਸਾਡਾ ਕਰਮ ਬਣਦਾ। ਸਤਿਗੁਰਾਂ ਨੇ ਗੁਰਬਾਣੀ ਵਿੱਚ ਵੀ ਉਪਦੇਸ਼ ਕੀਤਾ ਹੈ, ਗੁਰ ਸਤਿਗੁਰ ਦਾ ਜੋ ਸਿੱਖ ਅਖਾਏ ਸੋ ਭਲ ਕੇ ਉੱਠ ਹਰ ਨਾਮ ਤੇ ਆਵੇ, ਉੱਦਮ ਕਰੇ, ਉੱਦਮ ਕਰਨ ਨਾਲ ਕਰਮ ਬਣਦਾ। ਸਾਡੇ ਕੋਲ ਭਾਈ ਅਮਰੀਕ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਸਪੁੱਤਰ ਨੇ, ਉਦਾਰਨੀ ਨੇ ਹਰਕਮਲ ਸਿੰਘ ਜਿਮੀਦਾਰ ਘਰਾਣੇ ਨੇ, ਅੱਜ ਉਹ ਮੁਲਾਜ਼ਮ ਨੇ। ਤਾਂ ਕੀ ਹੈ, ਕਾਹਦੇ ਸਦਕਾ ਕਰਮ ਦੇ ਹਰ ਹਰ ਜਪ ਜਪੇ ਸਭ ਕਹਿੰਦੇ ਵੇਖ ਪਾਪ ਦੋਖ ਲਹਿ ਜਾਵੇ, ਫਿਰ ਚੜ੍ਹੇ ਦਿਵਸ ਰਸ ਧਿਆਏ ਮੇਰਾ ਹਰ ਹਰ ਸੋ ਗੁਰ ਸਿੱਖ ਗੁਰੂ ਮਨ ਭਾਵੈ, ਜਿਸ ਨੂੰ ਦਿਆਲ ਹੋਏ ਮੇਰਾ ਸਵਾਮੀ ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਜਿਹਨੂੰ ਗੁਰੂ ਦੀ ਕਥਾ ਦੀ ਸਮਝ ਪੈਣ ਲੱਗ ਜਾਏ ਨਾ, ਗੁਰੂ ਘਰ ਦੇ ਪ੍ਰਚਾਰ ਦੀ ਅਤ ਅੰਨਾ ਬੋਲਾ ਸ਼ਬਦ ਨਾ ਸੁਣੀ ਬਹੁ ਰੋਲ ਵਿਚੋਲਾ। ਸਾਰੇ ਅਸੀਂ ਮਾਇਆ ਧਾਰੀ ਹੈ, ਅਤੇ ਮਾਇਆ ਉਸ ਚੀਜ਼ ਨੂੰ ਕਹਿੰਦੇ ਨੇ ਜਿਹਦੇ ਵਿੱਚ ਪੈ ਕੇ ਬੰਦੇ ਨੂੰ ਗੁਰੂ ਦੇ ਸ਼ਬਦ ਦੀ ਸਮਝ ਨਾ ਆਏ। ਅਤੇ ਬਹੁਤੇ ਐਸੇ ਨਹੀਂ, ਮਾਇਆ ਜੋ ਗੁਰੂ ਨਾਲੋਂ ਚੀਜ਼ ਤੋੜ ਦੇਵੇ ਉਹਨੂੰ ਮਾਇਆ ਕਹਿੰਦੀ। ਉਹ ਕੋਈ ਰਾਜ ਦੀ ਅਹੁਦਾ ਵੀ ਹੋ ਸਕਦਾ, ਉਹ ਕੋਈ ਨੌਕਰੀ ਵੀ ਹੋ ਸਕਦੀ ਹੈ, ਉਹ ਕਿਸੇ ਤਰ੍ਹਾਂ ਦੇ ਬਾਹਰਲੇ ਮੁਲਕ ਦਾ ਲੋਕ ਵੀ ਹੋ ਸਕਦਾ, ਪਰ ਜਿਹੜੀ ਚੀਜ਼ ਗੁਰੂ ਨਾਲੋਂ ਤੋੜ ਦੇਵੇ ਉਹ ਮਾਇਆ। ਨਹੀਂ ਤੇ ਭਾਵੇਂ ਕੋਈ ਲੱਖਾਂ ਜਾਇਦਾਦਾਂ ਜ਼ਮੀਨਾਂ ਦਾ ਮਾਲਕ ਹੋਵੇ ਤੇ ਪਰ ਉਹ ਸ਼ਬਦ ਗੁਰੂ ਦਾ ਧਿਆਨ ਨਾਲ ਸੁਣਦਾ ਹੈ, ਉਹਨੂੰ ਮਾਇਆਧਾਰੀ ਨਹੀਂ ਕਿਹਾ ਜਾ ਸਕਦਾ। ਸਤਿਗੁਰੂ ਮਹਾਰਾਜ ਜੀ ਵਚਨ ਕਰਦੇ ਨੇ ਕਿ ਮਾਇਆਧਾਰੀ ਅਰ ਅੰਨਾ ਬੋਲਾ ਸ਼ਬਦ ਨਾ ਸੁਣੀ ਬਹੁ ਰੋਲ ਝੂਲਾ। ਮਹਾਰਾਜ ਕਹਿੰਦੇ ਜਿਹੜਾ ਮਾਇਆ ਨਾਲ, ਮਾਇਆ ਕੌਣ ਹੋ ਸਕਦਾ, ਕੋਈ ਯਾਰ ਦੋਸਤ ਮਿੱਤਰ ਵੀ ਹੋ ਸਕਦਾ, ਗਲਤ ਸੰਗਤ ਵਿੱਚ ਲੈ ਜਾਏ, ਗੁਰੂ ਦੀ ਸੰਗਤ ਨਾਲ ਤੋੜ ਦੇ, ਗੁਰੂ ਨਾਲ ਤੋੜ ਦੇ ਮਾਇਆ ਪੈ ਗਈ। ਕਿਸੇ ਮਨੁੱਖ ਨੂੰ ਕੋਈ ਨਸ਼ਾ ਲੱਗ ਗਿਆ ਅਤੇ ਪਰਮਾਤਮਾ ਨਾਲੋਂ ਬਿਰਤੀ ਜਿਹੜੀ ਹੈ, ਚੰਗੇ ਭਲੇ ਪੁਰਸ਼ਾਂ ਨਾਲੋਂ ਬੈਠਣਾ ਉੱਠਣਾ ਛੱਡ ਦਿੱਤਾ ਅਤੇ ਮਾਇਆ ਪੈ ਗਈ। ਉਹ ਕੋਈ ਸ਼ਰਾਬ ਆਦਿਕ ਨਸ਼ਾ ਵੀ ਹੋ ਸਕਦਾ ਜੋ ਗੁਰੂ ਨਾਲੋਂ ਤੋੜੇ, ਕਹਿਣ ਤੋਂ ਭਾਵ ਜਿਹੜੀ ਚੀਜ਼ ਤੋੜੇ ਉਹਨੂੰ ਮਾਇਆ ਕਹਿੰਦੇ ਆ। ਕੋਈ ਰੁਪਈਆਂ ਨਾਲ ਇਹਦੀ ਤੁਲਨਾ ਨਹੀਂ ਕੀਤੀ ਜਾ ਸਕਦੀ। ਤਾਂ ਮਹਾਰਾਜ ਦੇ ਕੀ ਸ਼ਬਦ ਹੈ, ਜਿਸ ਨੂੰ ਮੇਰਾ ਸਤਿਗੁਰੂ ਦਿਆਲ ਹੁੰਦਾ ਨਾ, ਕਿਰਪਾਲੂ ਹੁੰਦਾ, ਜਿਸ ਨੂੰ ਦਿਆਲ ਹੋਏ ਮੇਰਾ ਸੁਆਮੀ ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਫਿਰ ਮਹਾਰਾਜ ਆਪਣਾ ਸ਼ਬਦ ਜਿਹੜਾ ਹੈ, ਆਪਣੀ ਬਾਣੀ ਉਹਦੇ ਕੰਨਾਂ ਵਿੱਚ ਪਾ ਦਿੱਤਾ। ਅਨਪੜ੍ਹ ਬੰਦਾ ਵੀ ਦੱਸ ਸਕਦਾ ਵੀ ਗੁਰੂ ਸਾਹਿਬ ਦਾ ਅੱਜ ਗਿਆਨੀ ਜੀ ਸ਼ਬਦ ਕਿਹੜਾ ਪੜ੍ਹ ਰਹੇ ਸੀ। ਇੱਥੇ ਪੜ੍ਹੇ ਲਿਖੇ ਦੀ ਨਹੀਂ, ਇੱਥੇ ਬਖਸ਼ਿਸ਼ ਦੀ ਗੱਲ ਹੈ। ਜਨ ਨਾਮ ਗੁਰਸਿੱਖ ਨੂੰ ਤੇ ਕਿਸੇ ਸੰਤ ਦੀ, ਕਿਸੇ ਪੀਰ ਦੀ, ਕਿਸੇ ਸਾਧੂ ਦੀ,
ਕਿਸੇ ਵੱਡੇ ਵਡੇਰੇ ਦੀ ਮਿੱਟੀ ਕੱਢਣ ਦੀ ਲੋੜ ਨਹੀਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਚਨ ਕਿ ਜਿਹੜਾ ਆਪ ਜਪਦਾ ਅਤੇ ਦੂਸਰੇ ਨੂੰ ਜਪਾਉਂਦਾ ਹੈ ਉਹਦੇ ਦੇ ਚਰਨਾਂ ਦੀ ਧੂੜੀ ਮੈਂ ਵੀ ਚਾਹੁੰਦਾ ਹੈ। ਐਸਾ ਕੋਈ ਹੋਏ ਰੱਬ ਦੀ ਗੱਲ ਆਪ ਕਰੇ ਅਤੇ ਦੂਸਰੇ ਨੂੰ ਸੁਣਾਵੇ, ਮਹਾਰਾਜ ਕਹਿੰਦੇ ਇਹੋ ਜੇ ਗੁਰਸਿੱਖ ਦੇ ਚਰਨਾਂ ਦੀ ਧੂੜੀ ਮੈਂ ਚਾਹੁੰਦਾ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਆਖੋ ਸਤਨਾਮ ਸ੍ਰੀ ਗੁਰੂ, ਸੱਚਮੁੱਚ ਤੁਹਾਡੀਆਂ ਹਾਜ਼ਰੀਆਂ ਲੱਗ ਜਾਣਗੀਆਂ। ਗੁਰੂ ਨਾਨਕ ਦੇ ਘਰ ਦਾ ਐਸਾ ਸਿਧਾਂਤ ਹੈ, ਅਰਦਾਸ ਕਰਨੀ ਹੈ ਕਿ ਮਹਾਰਾਜ ਜੋ ਸਾਡੇ ਨਾਲੋਂ ਆਤਮਾ ਵਿਛੜੀ ਹੈ ਅਤੇ ਆਪ ਜੀ ਨੇ ਕਿਰਪਾ ਕਰਨੀ, ਬੜੀ ਸੋਹਣੀ ਬਾਣੀ ਦਾ ਭਾਵ, ਕੀਰਤਨ ਦਾ, ਕਥਾ ਦਾ ਭਾਵ, ਉਸ ਵਿੱਚ ਦੀ ਆਤਮਾ ਨੂੰ ਬਖਸ਼ ਦੇ ਤਾਂ ਇਹ ਧੁਰਕੀ ਬਾਣੀ ਜਿਹੜੀ ਹੈ ਉਹ ਗੁਰੂ ਦੇ ਪਿਆਰੋ ਇੱਥੋਂ ਦੀ ਨਹੀਂ ਹੈ। ਧੁਰ ਕਹਿੰਦੇ ਨੇ ਜਿੱਥੇ ਅਸੀਂ ਸਰੀਰ ਛੱਡ ਕੇ ਜਾਣਾ ਅਤੇ ਉੱਥੋਂ ਹੀ ਬਾਣੀ ਆਈ ਹੈ, ਉੱਥੇ ਹੀ ਉਹ ਆਤਮਾ ਚਲੀ ਜਾਂਦੀ ਹੈ। ਇਹ ਭੁਲੇਖਾ ਹੈ ਅਗਿਆਨਤਾ ਵਿੱਚ ਮਨੁੱਖ ਨੂੰ ਵੀ ਜਾਣਾ ਹੀ ਸੱਚਖੰਡ ਹੈ। ਜਿੱਥੇ ਆਤਮਾ ਵਾਪਸ ਜਾਂਦੀਆਂ ਨੇ ਅਤੇ ਫਿਰ ਜੇਕਰ ਟਿਕਾਣਾ ਹੀ ਹੈ, ਜਾਣਾ ਹੀ ਬਾਣੀ ਦੇ ਕੋਲ ਹੈ ਅਤੇ ਗੁਰੂ ਦੇ ਪਿਆਰੇ ਗੁਰਬਾਣੀ ਦੀ ਕਿਰਦਾਰ ਨਹੀਂ ਹੈ। ਜੇ ਮਾਤਾ ਸੁਤ ਉਮੀਦ ਨਾ ਪਾਈ ਮਨ ਊਹਾ ਨਾਮ ਜਿਹੜੇ ਸੰਗ ਸਹਾਈ, ਜਿੱਥੇ ਕੁਝ ਵੀ ਬੰਦੇ ਦੇ ਨਾਲ ਨਹੀਂ ਜਾਂਦਾ ਉੱਥੇ ਜੇ ਵਾਹਿਗੁਰੂ ਜਪੇ ਤੇ ਨਾਮ ਜ਼ਰੂਰ ਨਾ ਜਾਂਦਾ। ਗੁਰਬਾਣੀ ਦਾ ਸਿਧਾਂਤ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰਗੋਬਿੰਦ ਸੁਰੋ ਵਿਚਾਰ ਤਾਂ ਸਤਿਗੁਰੂ ਮਹਾਰਾਜ ਜੀ ਦੇ ਵਚਨ ਕਹੇ ਨੇ ਕਿ ਜਿਸ ਨੂੰ ਦਿਆਲ ਹੋਏ ਮੇਰਾ ਸਵਾਮੀ ਇਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੇ ਜਨ ਨਾਨਕ ਧੂੜ ਮੰਗੇ ਇਸ ਗੁਰਸਿੱਖ ਕੀ ਜਵਾਬ ਜਪੇ ਅਵਰਾ ਨਾਮ ਚਿਰਕਾਲ ਦੇਹਦੇ ਸਜਣਿਆ ਭਈ ਪ੍ਰਾਪਤ ਮਾਨੁਖ ਜਿਹੜੀ ਆ ਗੋਬਿੰਦ ਮਿਲਣ ਕੀ ਇਹ ਦੇਰੀ ਵਰੀ ਆ। ਮਹਾਰਾਜ ਕਹਿਣ ਲੱਗੇ ਵੀ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਵੀ ਇਹ ਮਨੁੱਖਾ ਦੇਹ ਇਹਨੂੰ ਮਿਲੀ ਹੈ ਅਤੇ ਸਮਝ ਲਾ ਵੀ 84 ਲੱਖ ਦੁਨੀਆ 'ਚੋਂ ਇਹ ਮਨੁੱਖਾ ਦੇ ਹੀ ਨਾਮ ਜਪਣ ਵਾਸਤੇ ਮਿਲੀ ਹੈ ਅਤੇ ਤੇਰੀ ਵਾਰੀ ਆ ਗਈ, ਨਹੀਂ ਤੇ ਅਜੇ ਸੁਰੜਾ ਮੁਨ ਜਾਣੇ ਅੰਮ੍ਰਿਤ ਖੋਜ ਦੇ ਸੋ ਅੰਮ੍ਰਿਤ ਗੁਰ ਦੇ ਪਾਏ। ਅਜੇ ਦੇਵੀ ਦੇਵਤੇ ਵੀ ਦੱਸਦੇ ਨੇ ਕਿ ਇਹ ਮਨੁੱਖਾ ਦੇਹ ਹੀ ਸਾਨੂੰ ਮਿਲੇ ਅਤੇ ਫਿਰ ਅਸੀਂ ਆਪਣੇ ਕਰਮ ਕਮਾਈਏ। ਸੋ ਅੱਜ ਮੌਤ ਦੇ ਸੰਬੰਧ ਵਿੱਚ ਆਪਾਂ ਜੁੜੇ ਹਾਂ, ਬਹੁਤ ਹੀ ਸੋਭਾ ਸੁਣੀ ਹੈ। ਭਾਈ ਅਮਰੀਕ ਸਿੰਘ ਜੀ ਸਾਬਕਾ ਸਰਪੰਚ ਔਰ ਪੂਰੇ ਪਰਿਵਾਰ ਭਾਵੇਂ ਕਈ ਤਰ੍ਹਾਂ ਦੇ ਕਸ਼ਟ ਸਰੀਰ 'ਤੇ ਆਏ ਆ ਔਰ ਪਰਿਵਾਰ ਨੇ ਬੜੀ ਭਾਵਨਾ ਦੇ ਨਾਲ ਸੇਵਾ ਕੀਤੀ ਜੋ ਫਰਜ਼ ਬਣਦੇ ਦੁਨਿਆਵੀ। ਭਾਈ ਸਾਹਿਬ ਭਾਈ ਸੁਖਮੰਦਰ ਸਿੰਘ ਜੀ ਦੇਰੋ ਕੇ ਇਹਨਾਂ ਨੇ ਦਾਸ ਦੀ ਡਿਊਟੀ ਲਾਈ ਅਤੇ ਪਰਿਵਾਰ ਬਾਰੇ ਦੱਸਿਆ ਵੀ ਬੜੇ ਨਵੇਂ ਸਮੇਂ ਤੋਂ ਅਤੇ ਹੈ ਵੀ ਇਹ ਕਿ ਸਾਡੀ ਜਿਹੜੀ ਮਰਿਆਦਾ ਹੈ ਜਾਂ ਸਿਧਾਂਤ ਹੀ ਇਹ ਹੈ ਵੀ ਪਹਿਲਾਂ ਬੱਚਾ ਜਨਮ ਲੈਂਦਾ ਅਤੇ ਉਹਦੇ ਮਾਤਾ ਪਿਤਾ ਨਾ ਉਸ ਬੱਚੇ ਨੂੰ ਉਹਦੀ ਪਾਲਣ ਪੋਸਣਾ ਕਰਦੇ, ਉਹ ਕਦੇ ਗਿੱਲੇ ਥਾਂ 'ਚ ਰਹਿ ਜਾਂਦਾ, ਕਦੇ ਸੁੱਕੇ ਥਾਂ 'ਤੇ ਚਲਿਆ ਜਾਂਦਾ, ਕਦੇ ਕਦੇ ਵੀਹ ਸਾਧਨ ਚੱਲਦੇ ਹੁੰਦੇ ਵੀਹ ਨੂੰ ਨਿਕਲ ਜਾਂਦਾ ਬਾਹਰ ਨਿਕਲ ਜਾਂਦਾ, ਮਾਤਾ ਭੱਜ ਕੇ ਆਉਂਦੀ ਜਾਂ ਪਿਤਾ ਜੀ ਭੱਜ ਕੇ ਆਉਂਦੇ ਅਤੇ ਗੁਰੂ ਦੇ ਪਿਆਰੇ ਹੋ ਕੇ ਮਾਤਾ ਪਿਤਾ ਦਾ ਫਰਜ਼ ਹੈ ਵੀ ਬੱਚਾ ਉਹਦੀ ਪਾਲਣਾ ਪੋਸਣਾ ਕਰਦੇ। ਤਾਂ ਇਹ ਜਦੋਂ ਬਚਪਨ ਦੇ ਵਿੱਚ ਬੱਚੇ ਦੇ ਇਹ ਹਾਲਾਤ ਹੁੰਦੇ ਨੇ ਅਤੇ ਬੁਢਾਪੇ ਦੇ ਵਿੱਚ ਗੁਰੂ ਦੇ ਪਿਆਰੋ ਅਤੇ ਸਿਆਣੇ ਬਜ਼ੁਰਗਾਂ ਦੇ ਇਹ ਹਾਲਾਤ ਹੋ ਜਾਂਦੇ ਆ, ਉਹ ਬਜ਼ੁਰਗ ਵੀ ਬੱਚਿਆਂ ਵਰਗਾ ਹੋ ਜਾਂਦਾ, ਫਿਰ ਉਹ ਜਿਹੜੇ ਬੱਚੇ ਸਾਂਭੇ ਆ ਉਹਨਾਂ ਨੇ ਫਿਰ ਆਪਣੇ ਮਾਤਾ ਪਿਤਾ ਸਾਂਭਣੇ ਇਹ ਸਿਧਾਂਤ ਹੈ। ਆਪਣੇ ਬੱਚਿਆਂ ਨੂੰ ਮੁੱਢ ਤੋਂ ਹੀ ਪੜ੍ਹਾ ਦੇਈਏ ਵੀ ਪੁੱਤਰ ਅਸੀਂ ਤੁਹਾਡੀ ਪਾਲਣਾ ਪੋਸਣਾ ਕਾਹਤੋਂ ਕਰਦੇ ਹਾਂ, ਤੁਹਾਨੂੰ ਪਤਾ ਅਸੀਂ ਤੁਹਾਨੂੰ ਬੜੇ ਬੜੇ ਟੀਚਰ ਰੱਖ ਕੇ ਟਿਊਸ਼ਨਾਂ ਪੜ੍ਹਾ ਰਹੇ ਹਾਂ, ਤੁਹਾਨੂੰ ਪੜ੍ਹਾਈ ਕਰਾ ਰਹੇ ਹਾਂ, ਇਹ ਬੇਟਾ ਮੈਨੂੰ ਪਤਾ ਇਹ ਕਾਹਦੇ ਵਾਸਤੇ ਕਰਦੇ ਹਾਂ ਅਸੀਂ,
ਬੱਚਾ ਪੁੱਛੇਗਾ ਵੀ ਪਿਤਾ ਜੀ ਕਾਹਦੇ ਵਾਸਤੇ ਕਰਦੇ ਆ ਕਿ ਪੁੱਤਰ ਜੀ ਤੇਰੀ ਮਾਂ ਤੈਨੂੰ ਦਿੱਲੇ ਥਾਂ ਤੋਂ ਸੁੱਕੇ ਥਾਂ ਪਾਉਂਦੀ ਸੀ, ਤੇਰੇ ਲਈ ਬੜੇ ਬੜੇ ਜਿਹੜੇ ਸੋਖ ਬਣਾਉਂਦੀ ਸੀ, ਬੜੇ ਬੜੇ ਮੈਨੂੰ ਬਣਾਉਣੇ ਲਿਆ ਕੇ ਦਿੰਦੀ ਸੀ। ਸੱਚ ਕਰਕੇ ਜਾਣਿਓ ਮੇਰੇ ਤੇ ਕਦੇ ਕਦੇ ਮਨ ਵਿੱਚ ਆਉਂਦੀ ਵੀ ਬੱਚੇ ਨੂੰ ਹੁਣੇ ਬਣਾ ਦੇ ਵੀ ਮੈਂ ਤੇਰੇ ਲਈ ਪੁੱਤਰ ਖਿਡੌਣੇ ਵੀ ਲਿਆਇਆ, ਤੇਰੇ ਲਈ ਫਲ ਫਰੂਟ ਵੀ ਲਿਆਉਂਦਾ ਸੀ। ਕਈ ਵਾਰੀ ਗਲਾਮ ਗਿਰੀਆਂ ਰੋਟ ਮੇਵਾ ਨਾ ਆਪ ਨਾ ਖਾਣਾ, ਤੁਹਾਡੇ ਵਰਗੀਆਂ ਸੰਗਤਾਂ ਨੇ ਜਦੋਂ ਦੇਣਾ ਇਹ ਕਹਿਣਾ ਨਹੀਂ ਮੈਂ ਬੱਚੇ ਹੱਥ ਤੇ ਲੈ ਕੇ ਜਾਣਾ। ਤੇ ਬੱਚਾ ਜੀ ਇਹ ਸਮਾਂ ਸਾਡੇ ਤੇ ਵੀ ਆ ਜਾਣਾ ਜਦੋਂ ਸਾਡਾ ਚਿੱਟਾ ਦਾੜਾ ਹੋ ਗਿਆ, ਸਰੀਰ ਕਮਜ਼ੋਰ ਹੋ ਗਿਆ, ਬੁਢਾਪਾ ਆ ਗਿਆ ਨਾ, ਉਦੋਂ ਤੂੰ ਇਸੇ ਤਰ੍ਹਾਂ ਇਹ ਸਾਰਾ ਕੁਝ ਮੋੜਨਾ ਹੈ। ਲੈ ਬਾਪੂ ਜੀ ਅੱਜ ਦੋ ਬਦਾਮ ਰਾਤ ਦੇ ਭਿਆਉਂਦੇ ਸੀ ਖਾ, ਬਾਪੂ ਆ ਲੈ ਮੈਂ ਤੇਰੇ ਵਾਸਤੇ ਨਾ ਫਲ ਫਰੂਟ ਲੈ ਕੇ ਆਇਆ, ਲੈ ਬਾਪੂ ਮੈਂ ਤੇਰੇ ਵਾਸਤੇ ਆ ਇੰਨੀ ਮਾਇਆ ਰੱਖੀ ਸੀ ਆਪਣੇ ਸਰਾਣੇ ਰੱਖ ਤੋਂ। ਹੁਣ ਬਾਪੂ ਨੇ ਜਾਂ ਬਜ਼ੁਰਗਾਂ ਨੇ ਕਿਹੜਾ ਗੁਰੂ ਦੇ ਪਿਆਰੇ ਬਹੁਤ ਵੱਡੀਆਂ ਸੈਰਾਂ 'ਤੇ ਨਿਕਲ, ਬਸ ਸਰਾਣੇ ਥੱਲੇ ਥੋੜ੍ਹੀ ਜਿਹੀ ਮਾਇਆ ਪਈ ਹੈ ਅਤੇ ਪੁੱਤ ਨੂੰ ਦੇਖ ਕੇ ਆਉਂਦੇ ਹੀ ਖੁਸ਼ ਹੋ ਜਾਣਗੇ ਵੀ ਮੇਰਾ ਬਹੁਤ ਕਰਦਾ ਹੈ, ਬਹੁਤ ਕਰਦਾ ਹੈ। ਭੁੱਲ ਗਏ ਥੋੜ੍ਹੀ ਜਿਹੀ ਮਰਿਆਦਾ ਅੱਜ ਰਾਤ ਵੀ ਸਾਡੇ ਸਾਹਮਣੇ, ਪਰ ਜਿਹੜੇ ਸਮਝਦਾਰ ਪੁੱਤ ਦੀ ਹੈ ਨਾ ਤਾਂ ਗੁਰੂ ਦੇ ਪਿਆਰੇ ਉਹ ਅਸੀਂ ਜਦੋਂ ਕਥਾ ਕਰਦੇ ਨਾ ਪ੍ਰਚਾਰ ਕਰਦੇ ਹਾਂ ਅਤੇ ਕੋਈ ਇਸੇ ਤਰ੍ਹਾਂ ਆਪਣੇ ਮਾਪਿਆਂ ਦੀ ਸੇਵਾ ਕਰਦਾ ਅਤੇ ਸਾਨੂੰ ਸੁਣ ਜਾਂਦਾ ਫਿਰ ਸ਼ੁਕਰ ਕਰੀਦਾ ਵੀ ਚਲੋ ਸੋਭਾ ਕਰੀਏ, ਨਹੀਂ ਤਾਂ ਮਾਪੇ ਜਿਹੜੇ ਸੇਵਾ ਕਰਦੇ ਵਾਹਿਗੁਰੂ ਪੁੱਤਰ ਜਿਹੜੇ ਸੇਵਾ ਕਰਦੇ ਨੇ ਫਿਰ ਗੁਰਦੁਆਰਿਆਂ ਦੇ ਵਿੱਚ ਗਿਆਨੀ ਕਥਾ ਕਰਨ ਜਾਂ ਕੋਈ ਪ੍ਰਚਾਰ ਕਰਦੇ ਵੀ ਬਹੁਤ ਸੇਵਾ ਕਰਦੇ ਆ ਫਿਰ ਤਾਂ ਲੋਕ ਹੱਸਣ ਵਾਲੀ ਗੱਲ ਹੈ। ਸੋ ਇਸ ਕਰਕੇ ਬਣਦੀ ਅਤੇ ਗੁਰੂ ਕਿਰਪਾ ਕਰੇ ਇਸ ਤਰ੍ਹਾਂ ਦੇ ਸਿਆਣੇ ਅਤੇ ਸੂਝਵਾਨ ਸਮਾਜ ਲਈ, ਦੇਸ਼ ਲਈ, ਕੌਮ ਲਈ, ਆਪਣੇ ਮਾਪਿਆਂ ਲਈ ਕੁਝ ਕਰਨ ਵਾਲੇ ਜਿਹੜੇ ਉਹਨਾਂ ਦੀ ਵਡਿਆਈ ਹੁੰਦੀ ਧਾਰਮਿਕ ਸਥਾਨਾਂ 'ਤੇ। ਸੋ ਬਹੁਤ ਪਰਿਵਾਰ ਦੀ ਸੋਚ ਹੈ, ਬੜੇ ਗਮੇ ਹਾਸੇ ਜਿਹੜਾ ਭਾਈ ਸਾਹਿਬ ਕਹਿੰਦੇ ਸੀ, ਔਰ ਇਹਨਾਂ ਦੀ ਨਗਰ ਦੇ ਵਿੱਚ ਪਹਿਲਾਂ ਵੀ ਸੇਵਾ ਲਈ ਸਾਬਕਾ ਸਰਪੰਚ ਰਹੇ ਅਤੇ ਔਰ ਜ਼ਿੰਮੇਦਾਰ ਬੰਦੇ ਸੀ। ਇਸੇ ਤਰ੍ਹਾਂ ਪਰਿਵਾਰ 'ਤੇ ਵੀ ਉਹਨਾਂ ਦਾ ਗੁਰੂ ਦੇ ਪਿਆਰ ਜਿਹੜੇ ਜ਼ਿੰਮੇਦਾਰ ਹੁੰਦੇ ਨਾ ਨਗਰ ਲਈ ਆਪਣੇ ਇਲਾਕੇ ਲਈ ਕੁਝ ਕਰਨਾ ਚਾਹੁੰਦੇ ਫਿਰ ਬੱਚਿਆਂ ਦਾ ਵੀ ਸੁਭਾਅ ਬਣ। ਸੋ ਧੰਨਵਾਦ ਹੈ ਕਿਉਂਕਿ ਸਾਡਾ ਫਰਜ਼ ਹੈ, ਸਾਡੇ ਮਾਪਿਆਂ ਨੇ ਸਾਨੂੰ ਪਾਲਿਆ ਪੋਸਿਆ। ਔਰ ਕਈ ਥਾਂ ਐਸੇ ਹੁੰਦੇ ਨੇ ਵੀ ਜਦੋਂ ਮਾਂ ਅਤੇ ਪਿਓ ਨੂੰ ਕਈ ਵਾਰੀ ਗੁੱਸੇ ਵੀ ਹੋ ਜਾਣ ਵੀ ਤੁਸੀਂ ਸਾਨੂੰ ਕਿਉਂ ਰੋਕਦੇ ਹੋ ਬੱਚੇ। ਹੁਣ ਬੱਚਾ ਕਈ ਵਾਰੀ ਅੱਗ 'ਚ ਹੱਥ ਪਾਉਂਦਾ ਮਾਂ ਨਹੀਂ ਪਾਉਣ ਦਿੰਦੀ, ਉਹ ਫਿਰ ਪਾਉਂਦਾ ਉਹ ਨਹੀਂ ਪਾਉਣ ਦਿੰਦੀ। ਬੱਚੇ ਨੂੰ ਨਹੀਂ ਪਤਾ ਹੈ ਵੀ ਜੇ ਮਾਂ ਥੋੜ੍ਹੀ ਜਿਹੀ ਟਹਿਰ ਦੇ ਦੇਵੇ ਨਾ ਤਾਂ ਪਤਾ ਤਾਂ ਲੱਗ ਹੀ ਜਾਣਾ ਮੇਰਾ ਮਾੜਾ ਫਿਰ, ਪਰ ਉਹ ਨਹੀਂ ਪਾਉਣ ਦਿੰਦੀ। ਗੁਰੂ ਦੇ ਪਿਆਰ ਉੱਪਰ ਬੱਚੇ ਦਾ ਸਵਾਲ ਹੈ, ਹੁਣ ਉਹ ਪਤਾ ਨਹੀਂ ਗਿਆਨ ਨਹੀਂ ਹੈ। ਇਸੇ ਤਰ੍ਹਾਂ ਦੇ ਹਾਲਾਤ ਜਦੋਂ ਬੁਢਾਪਾ ਆ ਜਾਂਦਾ ਨਾ ਤੇ ਮਾਪਿਆਂ ਦੇ ਹੋ ਜਾਂਦੇ, ਮਾਪੇ ਖੇਡਦੇ ਗਲਤ ਬੋਲਦੇ ਨੇ, ਕਈ ਵਾਰੀ ਸਾਨੂੰ ਮਾਰ ਵੀ ਦਿੰਦੇ ਨੇ ਕਿ ਅਸੀਂ ਜੇ ਉਹਨੂੰ ਕਹੀਏ ਵੀ ਨਾਲੇ ਤਾਂ ਤੇਰੀ ਸੇਵਾ ਕਰਦੇ ਨਾਲੇ ਕਮਾਈ ਕਰਦਾ ਨਹੀਂ। ਹੁਣ ਉਹ ਦਿਨ ਯਾਦ ਕਰ ਜਦੋਂ ਤੂੰ ਅੱਗ ਵਿੱਚ ਹੱਥ ਪਾਉਣ ਨੂੰ ਕਰਦਾ ਸੀ, 100 ਵਾਰੀ ਤੂੰ ਖਿਜਿਆ, ਤੇਰੀ ਮਾਂ ਨੇ ਤੈਨੂੰ ਪਾਉਣ ਨਹੀਂ ਦਿੱਤਾ। ਤੂੰ ਤੱਤੇ ਤਵੇ 'ਚ ਹੱਥ ਰੱਖਣ ਨੂੰ ਕਰਦਾ ਸੀ, ਤੇਰੀ ਮਾਂ ਨੇ ਤੇਰੇ ਪਿਓ ਨੇ ਤੇਰੇ ਬੋਲ ਛੱਡ ਲਿਆ। ਤੂੰ ਰੋਂਦਾ ਸੀ ਵੀ ਇਹ ਮੈਂ ਕਰਨਾ, ਮੈਂ ਨਹੀਂ ਕਰ ਦਿੱਤਾ। ਇਸ ਤਰ੍ਹਾਂ ਅੱਜ ਮਾਪਿਆਂ ਦੀ ਵੀ ਉਹਨਾਂ ਬੱਚਿਆਂ ਵਰਗੀ ਬਿਰਤੀ ਬਣ ਗਈ ਹੈ। ਹੁਣ ਉਹ ਕਿਉਂਕਿ ਮਾਰੇ ਦੇ ਬਚੇ ਨੇ ਨਾ, 10 ਵਾਰ 20 ਰਵਣ ਤੀਸਾਂ ਕਾ ਸੁੰਦਰ ਆਵੇ, 40 ਫੁੱਲ ਹੋਏ 85 ਬਾਗ ਹਿੱਸੇ, ਸਠੀ ਕੇ ਬੜੇਵਾ ਆਵੇ, 70 ਕਾ ਮਤਹੀਣ ਅਸੀਆਂ ਕਾ ਵਿਵਹਾਰ ਨਾ ਪਾਵੇ, ਨਾਵੇ ਕਾ ਸਹਿਜ ਜਾਸਨੀ ਮੂਲ ਨਾ ਜਾਣੇ। ਕਰਦੇ ਰਹੀਏ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਪ੍ਰਸਾਦ ਅਨੰਦ ਪਿਆ
ਪਾਠ ਦਰਸ਼ਨ ਜਿਦਾਂ ਕਰਕੇ ਬੋਲੋ ਜੀ ਵਾਹਿਗੁਰੂ।
ਪੰਜਾਂ ਪਿਆਰਿਆਂ ਚੌਹਾਂ ਸਾਹਿਬ ਚਾਲੀ ਮੁਕਤੀਆਂ ਹੱਟੀਆਂ ਜੁੱਤੀਆਂ ਪੱਕੀਆਂ ਜਿਹਨਾਂ ਦਾ ਨਾਮ ਜਪਿਆ ਵਾਹਿਗੁਰੂ ਛਕਿਆ ਦੇਖ ਮੈਂ ਕੀ ਵਰਗੇ ਸੁਪਰਟੈਂਡੈਂਟ ਕੀਤਾ ਇਹਨਾਂ ਪਿਆਰਿਆਂ ਸਤਿਆਰਿਆਂ ਸਮੂਹ ਸਿੱਖਵਾਨਾਂ ਨੇ ਮੁਆਇਜ਼ਾ ਕਰਨਾ ਕਿ ਬੋਲੋ ਜੀ ਚੜੇ ਆਰਣ ਕੇਣਾ ਮਿੱਠਾ ਕਰਕੇ ਮੰਨਿਆ ਸਿੱਖੀ ਸਿਰਤਨਾ ਹਾਰਿਆ ਸਿੱਖੀ ਸਿਰ ਸਮਾਇਆ ਇਹਨਾਂ ਸਿੰਘਾਂ ਸਿੰਘਣੀਆਂ ਮਸੂਮਾਂ ਛੋਟੇ ਬੱਚਿਆਂ ਚੰਗੀਆਂ ਦੇ ਕਮਾਇਆ ਰੱਖਣਾ ਕਰਕੇ ਬੋਲੋ ਜੀ ਸਤਿਗੁਰਾਂ ਦੇ ਪੰਜਾਂ ਭਗਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਸੋ ਖਾਲਸਾ ਜੀ ਕੀ ਅਰਦਾਸ ਹੈ ਜੀ ਸੋ ਖਾਲਸਾ ਗੁਰੂ ਵਾਹਿਗੁਰੂ ਵਾਹਿਗੁਰੂ ਇੱਕ ਨਾਮ ਕਿਤਾਬ ਹੈ ਚੇਤਾਵਨ ਸਭ ਸਭ ਸੁੱਖ ਹੋਏ ਜਹਾਂ ਜਹਾਂ ਖਾਲਸਾ ਸਾਹਿਬ ਤਾਹਾਂ ਤਾਂ ਸਾਰਾ ਏਕ ਮਤੇ ਗੱਡੀ ਭਾਈ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਰੇ ਗੁਰੂ ਖਾਲਸਾ ਜੀ ਗੁਰੂ ਬਾਰੇ ਬੋਲੋ ਜੀ ਸਿੱਖਾਂ ਦਾ ਮਨ ਨਹੀਂ ਹੋ ਮਾਤ ਉਸੀ ਮਤ ਪਾਤੇ ਰਾਖੇ ਅਕਾਲ ਪੁਰਖ ਜਮੀ ਆਓ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਰਹਿ ਦਾਨ ਵਿਵੇਕ ਨੂੰ ਸਾਵਧਾਨ ਭਰੋਸਾ ਦਾਨ ਦਾਨਾ ਸਿੰਘਾਂ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜਸਰੀ ਨਾਮ ਚੌਂਕੀਆਂ ਚੰਡੇ ਹੋਵੇ ਯੁੱਗ ਜੁਗਾ ਟਲ ਤਾਰਾ ਬੋਲੋ ਜੀ ਹੋਰ ਗੁਰਦੁਆਰੇ ਗੁਰਧਾਮਾਂ ਜਿਹਨਾਂ ਤੋਂ ਖਾਲਸਾ ਪੰਥ ਜੁੜੇ ਨੇ ਸਤਿਗੁਰੂ ਜੀ ਬੁੱਲੇ ਦਰਸ਼ਨ ਦੀ ਦਾਤ ਤੇ ਸੇਵਾ ਸੰਭਾਲ ਦਾਨ ਪਿਆਰੇ ਖਾਲਸਾ ਪੰਥ ਜੁੜੇ ਮਾਣੇ ਦੇ ਮਾਣ ਨੇ ਦਾਣਿਆਂ ਦੇ ਦਾਨ ਦੇ ਉੱਤੇ ਰੁਪਈਆ ਸੰਜਾ ਕੇ ਦਾਨ ਪਹੁੰਚਿਆ ਉਸ ਮਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਗੁਰਦਰੀ ਪ੍ਰਾਰਥਨਾ ਹੈ ਆਪ ਜੀ ਦੇ ਮਾਂ ਬਾਪ ਅਨੁਸਾਰ ਜੇ ਹਰ ਚੀਜ਼ ਜੀ ਲਿਖਿਆ ਜੇ ਆਪਾਂ ਹੁਕਮ ਪਾਉਣਾ ਘੱਲੇ ਆਵੇ ਨਾਨਕਾ ਸਤੇ ਉੱਠੀ ਰਾਣਾ ਰਾਵਣਾ ਕੋ ਰਹੇ ਰਾਵਣਾ ਤੋਂ ਵਾਰੀ ਆਪੋ ਆਪਣੀ ਪੂਰੀ ਨਾਮ ਦੇ ਤੀਰ ਮਾਂ ਬਾਪ ਅਨੁਸਾਰ ਆਪੇ ਹਰ ਇੱਕ ਰੰਗ ਹੈ ਆਪੇ ਉਹ ਰੰਗੀ ਜੋ ਇਸ ਭਾਵੇਂ ਨਾਨਕਾ ਸਾਹਿਬ ਚੰਗੀ ਮਾਂ ਬਾਪ ਅਨੁਸਾਰ ਦਰ ਘਰ ਦੇ ਵਿਦਵਾਨ ਸਤਿਗੁਰੂ ਜੀ ਭਾਈ ਅਮਰੀਕ ਸਿੰਘ ਜੀ ਸਾਬਕਾ ਸਰਪੰਚ ਮਹਾਰਾਜ ਸਿੱਖਾ ਸਾਹਿਬ ਜਿਤਨੀ ਸਵਾਸਾਂ ਦੀ ਪੂੰਜੀ ਦੇ ਕਰਕੇ ਮਾਤ ਨੂੰ ਕੁਝ ਭੇਜਿਆ ਸਤਿਗੁਰੂ ਜੀ ਉਸਨੂੰ ਪੂਰਾ ਕਰਦੇ ਕਾਲ ਚਲਾਉਣਾ ਹੈ ਸੰਸਾਰ ਵਿੱਚ ਜੀਵ ਵਿਚਰਦਾ ਹੈ ਸਤਿਗੁਰੂ ਜੀ ਇੱਕ ਨਹੀਂ ਅਨੇਕ ਤਰ੍ਹਾਂ ਦੀਆਂ ਫੁੱਲਾਂ ਹੋ ਜਾਂਦੀ ਸੋ ਆਪ ਜੀ ਨੇ ਦਇਆ ਕਰਨੀਆਂ ਵਿਛੜੀ ਆਤਮਾ ਦਾ ਭਲਾ ਕਰਨਾ ਪਿਛਲੀ ਆਤਮਾ ਨੂੰ ਸ਼ਾਂਤੀ ਬਖਸ਼ੀ ਪਿਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਨਾਮ ਜਪਣ ਦਾ ਮਾਲ ਬਖਸ਼ਿਸ਼ ਕਰ ਸਕਦਾ ਹੈ ਸੋ ਵਿਛੜੀ ਆਤਮਾ ਦੇ ਭਲੇ ਵਾਸਤੇ ਪਰਿਵਾਰ ਵੱਲੋਂ ਆਪ ਜੀ ਦਸੀ ਮਰਿਆਦਾ ਅਨੁਸਾਰ ਤੁਰਕੀ ਬਾਣੀ ਦਾ ਉਹ ਆਸਰਾ ਦਿੰਦੇ ਸ੍ਰੀ ਸਾਹਿਬ ਪਾਠ ਪ੍ਰਕਾਸ਼ ਕਰਵਾਏ ਸੋ ਨਿਰਵਿਘਨ ਭੋਗ ਪਾਏ ਉਪਰੰਤ ਸਤਿਗੁਰੂ ਜੀ ਅੰਤੇ ਸਤਿਗੁਰੂ ਬੋਲਿਆ ਮੈਂ ਪਿੱਛੇ ਕੀਰਤਨ ਕਰੇ ਦਰਬਾਨ ਜੀ ਦੇ ਮਾਂ ਬਾਪ ਅਨੁਸਾਰ ਕੀਰਤਨ ਕਥਾ ਸਮਾਗਮ ਹੋਇਆ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਸਤਿਗੁਰੂ ਜੀ ਪੜ੍ਹੀ ਸੁਣੀ ਬਾਣੀ ਦਾ ਭਾਵ ਕਥਾ ਕੀਰਤਨ ਦਾ ਭਾਵ ਪਰਿਵਾਰ ਵੱਲੋਂ ਕੀਤੀ ਸੇਵਾ ਦਾ ਭਾਵ ਵਿਛੜੀ ਆਤਮਾ ਨੂੰ ਬਖਸ਼ਣਾ ਭਲਾ ਕਰਕੇ ਪਿੱਛੇ ਪਰਿਵਾਰ ਨੂੰ ਸਤਿਗੁਰੂ ਜੀ ਭਾਣਾ ਮੰਨਣ ਦਾ ਨਾਮ ਜਪਣ ਦਾ ਭਾਵ ਬਖਸ਼ਣਾ ਦੇਸ਼ ਲਈ ਕੌਮ ਲਈ ਸਮਾਜ ਲਈ ਸੇਵਾ ਕਰਨ ਦਾ ਉਦੋਂ ਬਖਸ਼ਣਾ ਸਤਿਗੁਰੂ ਜੀ ਬੇਅੰਤ ਸੇਵਾਵਾਂ ਕਰਕੇ ਪਰਿਵਾਰ ਨੇ ਹਾਜ਼ਰੀਆਂ ਭਰੀਆਂ ਸੋ ਵਿਣ ਬੋਲੀਆਂ ਸਭ ਦੇ ਸਜਾਣ ਇਸ ਵਕਤ ਕੀਤੇ ਅਰਦਾਸ ਆਪ ਦੀ ਜਾਣੀ ਜਾਣ ਸਤਿਗੁਰੂ ਸੋ ਸੰਗਤਾਂ ਵੱਲੋਂ ਤਿਲ ਕੋਲ ਪ੍ਰਾਰਥਨਾ ਲੈ ਕੇ ਹਾਜ਼ਰੀਆਂ ਭਰੀਆਂ ਸਤਿਗੁਰੂ ਜੀ ਦੇ ਪ੍ਰਾਰਥਨਾਵਾਂ ਕਰਕੇ ਪ੍ਰਮਾਣਿਤ ਪਰਿਵਾਰ ਵੱਲੋਂ ਆਪ ਦੇ ਸੋਹਣੇ ਜੇ ਪੈਸਾ ਕੇ ਬਣਾਏ ਅਤੇ ਮਾਇਆ ਕਰਕੇ ਬੇਅੰਤ ਸੇਵਾਵਾਂ ਕੀਤੀ ਸਤਿਗੁਰੂ ਜੀ ਕਰਕੇ ਪ੍ਰਮਾਣਤਾ ਲੈ ਕੇ ਵਜੂ ਦੀ ਅੰਦਰ ਪ੍ਰਾਪਤ ਸਾਧੀ ਦੇਖ ਸਕਦੇ ਹਾਜ਼ਰ ਆਪ ਜੀ ਕਿਰਪਾ ਕਰੋ ਸਜਾਉਂਦੇ ਸੇਵ ਬੇਅੰਤ ਬੋਲਾਂ ਦੀ ਮਾਂ ਦੀ ਅੱਗੇ ਤੋਂ ਦੇਖਦੀ ਸੋਧ ਦੇ ਸਪਰਸ਼ ਸੇਵਾ ਕਰਨ ਦੀ ਸਮਾਪਤ ਬਖਸ਼ਣੀ ਕਰੀ ਪਾਰਸਲ ਸੂਖ ਦੀ ਤਰ੍ਹਾਂ ਹੁਣ ਲਾਵੋ ਭੋਗ ਲਾਗਾ ਹੈ ਆਪ ਜੀ ਕਿਰਪਾ ਕਰੋ ਬੁਲਾਓ ਲੱਗਿਆ ਭੋਗ ਸਾਹ ਸੰਗਤੀ ਜੋ ਛਕੇ ਸਵਾਸ ਸਵਾਸ ਆਪਣੀ ਲਵਾਈ ਨਾਮ ਦੇਵੇ ਕਿਰਪਾ ਕਰੋ ਜੀ ਅਲਾਹੀ ਹੁਕਮ ਸੁਣਾ ਕੇ ਸੰਗਤਾਂ ਨੂੰ ਨਰਿੰਦਰ ਰੰਗ ਨਾਲ ਪ੍ਰਭੋਪਤ ਕਰਨ ਦੀ ਹੁਕਮ ਸਮਝਣ ਦੀ ਸਮਰੱਥਾ ਬਖਸ਼ੋ ਸੁੱਖ ਹੋਵੇ ਨਾਮ ਤੇ ਦਾਵੇ ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ ਦੋਹਰਾ ਗਿਆ ਪਈਆ ਕਾਲ ਕੀ ਸਭ ਸਿੱਖਣ ਕੋ ਹੈ ਗੁਰੂ ਗ੍ਰੰਥ ਜੀ ਮਾਨਿਆ ਜੋ ਪ੍ਰਭ ਕੋ ਮਿਲ ਪੂਜਿਆ ਪੂਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਵਾਰ ਸਾ ਮਿਲੇ ਵਾ
ਵਾਹਿਗੁਰੂ ਨਾਮ ਜਾ ਹਾਜ ਹੈ ਜੋ ਸ਼ਰਧਾ ਕਰ ਸੇਵ ਗੁਰਪਾਲ ਜੋ ਸ਼ਰਧਾ ਕਰ ਸੇਵ ਦੇ ਗੁਰਪਾਲ ਉਤਾਰਨ ਵੀਰ
पंजे हैं सारी संगत का धन्यवाद जो भाई पिछले गुरु को श्रद्धा के फल सारी संगत ने गुरबाणी सुन के सरवण किया है यही सच्ची तो सुची श्रद्धांजलि है। भाई टाइम बहुत होया है गर्मी है बुलारा कोई भी नहीं बोलना चाहूंगा एक साढ़े बाबा जी पहला मेजर सिंह जी फौजी साहब यह संगत न पांच सत मैं भाई जो जानकारी देंगे उस तो बाद साडा अमरीक सिंह के बड़े भाई प्रीतम सिंह डॉक्टर सारी संगत का धन्यवाद करेंगे। हम भाई बाबा जी बाबा मेजर सिंह को दो चार मैं भाई जो भी सच्ची श्रद्धांजलि एक बहुत ही ईमानदार ज्ञानदार सच्चा सच्चा आदमी उन्होंने बारे जिन्ना भी कह जाए वो थोड़ा आप आम तौर पर देखते हैं कि साढ़े एम पी एम एल ए सरपंच होर जे अहद्या आदमी होंगे ने जदों उस कुर्सी करते हैं या जो सामने होंगे हैं उन्होंने बारे च कई किस्म दल्ला हैं जिमें आप भी देख रहे हैं फलाना जी घोला खा गया फलाना इट खा गया फलाना सीमेंट खा गया फलाना ये खा गया वो खा गया साढ़े भाई साहब अमरीक सिंह जी दस साल पिंड के सरपंच है पहली बार उन्होंने इलेक्शन हुई तो दूसरी बार उन्होंने सेवा देखते हुआ नगर सरपंच एक ये भी बहुत वही प्राप्ति थी उन्होंने जिन्होंने के दोबारा सरसंति के नाल सरपंच चुने गया तो उस तो बाद दस साल सरपंची करने तो बाद भी अज तक किसी के मूँह ये चीज नहीं सुनी कि सरपंच अमरीक सिंह आ सकते हो या मौका सो वो एक बहुत ही मिलनसार आदमी सन चलो पहला उन्होंने पार्टी की सर्विस की पार्टी विचों भी पेंशन लैके आना जोड़ा है ये भी एक बड़ी खुशकिस्मती वाली गल होती है क्योंकि उसे बड़िया चक्कर हवा चल रही हैं सो पहला फौज के बीच सरपंच उन्होंने पेंशन ली और आके फिर दस साल पिंड की सेवा की पर आज जी लंबी बीमारी उन्होंने मदद पैगी उन्हें उन्होंने पिछा छोड़ा इलाज वालों पैसा खर्चे वालों परिवार ने उन्होंने बेटे ने जिन्ना भी किसी का हक सी उन्नी उन्होंने सेवा से उन्होंने लायक होया भक्त हो क्योंकि साइंस अच्छे बहुत तरक्की कर गई है पर तीन कक्के अजे तक साइंस नहीं लगे कदों पिछे के किने ये तिने चीज़ा जड़िया है ये मौत के नाल संबंधित हैं कदों आनी है किथे आनी है तो किवें आनी है यदा किसी को कोई पता नहीं सो भाई साहब इस लंबी बीमारी तो बाद साढ़े विचों मुक गए हैं सानू इस चीज़ का बहुत दुख है मेरे नाल वो तकरीबन नौ साल से अठ महीने छोटे सन उम्र में सो अज तक किसी को इस मौत उत्ते कंट्रोल नहीं हो सकिया बड़े बड़े डॉक्टर बड़े साइंस वाले तुम्हें देखा होना है कि साड़ी साइंस चंद से चली गई सूरज के नेड़े जाने चाह रही है शुक्र जब तक चली गई है पर इस मौत के उन्होंने कभी कंट्रोल नहीं होया उन्होंने भी पता नहीं लग सकता कि कदों साइंसदानों भी एक कुड़ी जी कि दिन चंद के लाड़े चक्कर कट गई सारी धरती का चक्कर कटिया पर सिर्फ पंद्रह मिनट की दूरी के धरती सी जो एक्सीडेंट हो गया और वो मारी गई उन्होंने भी पता नहीं लगा कि मेरी मौत कदों होगी। याद करो 6 अगस्त 1945 का दिन बड़ी कैद पहल है 8:11 हुए ने जापान के बहुत कैद पहल खुशियां मनाई जा रही हैं पर अमरीका
ਸੀਟਾਂ ਨੇ ਐਟਮ ਬੰਬ ਦੇ ਸਿੱਟਿਆ 70,000 ਜੀ ਇੱਕ ਸਕਿੰਟ ਦੇ ਵਿੱਚ ਭਾਰ ਬਣ ਕੇ ਉੱਪਰ ਹੋ ਗਿਆ। ਇਹ ਦੇਖੋ ਕਿਸੇ ਨੂੰ ਇਹ ਪਤਾ ਨਹੀਂ ਕਿ ਸਾਡੇ ਨਾਲ ਕੀ ਹੋ ਗਿਆ। 4 ਦਸੰਬਰ 1984 ਭੋਪਾਲ ਸ਼ਹਿਰ ਉਹ ਜਗ੍ਹਾ ਉੱਤੇ ਕਿਸੇ ਘਰ ਦੇ ਵਿੱਚ ਵਿਆਹ ਹੈ, ਕਿਸੇ ਘਰ ਦੇ ਵਿੱਚ ਮੰਗਣਾ ਹੈ, ਕਿਸੇ ਘਰ ਦੇ ਵਿੱਚ ਲੜਕਾ ਜੰਮਿਆ ਹੈ, ਕਿਸੇ ਘਰ ਦੇ ਵਿੱਚ ਹੋਰ ਖੁਸ਼ੀਆਂ ਹਨ। ਸਾਰੇ ਰਾਜਭਾਜੀ ਸੌਂਗੇ ਔਰ ਰਾਤ ਨੂੰ ਫੈਕਟਰੀ ਦੇ ਵਿੱਚੋਂ ਗੈਸ ਲੀਕ ਹੋਈ ਅਤੇ 15,000 ਜੀ ਰਾਤ ਦੇ 12 ਵਜੇ ਗੈਸ ਲੀਕ ਹੋਣ ਦੇ ਨਾਲ ਖਤਮ ਹੋ ਗਈ। ਆਓ ਚਲੀਏ ਬੜੀ ਖੁਸ਼ੀ ਦੇ ਨਾਲ ਦੁਨੀਆ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਈ। ਗੁਰੂ ਸਾਹਿਬ ਦੇ ਦਰਸ਼ਨ ਕਰਨ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਪ੍ਰਕਾਸ਼ ਸੀ। ਕਿਸੇ ਨੇ ਇਹ ਨਹੀਂ ਸੀ ਸੋਚਿਆ ਵੀ ਅਸੀਂ ਉੱਥੋਂ ਦਰਸ਼ਨ ਕਰਕੇ ਵਾਪਸ ਨਹੀਂ ਆਉਣਾ, ਪਰ ਜਦੋਂ ਉੱਥੇ ਗਏ ਅਤੇ ਟੈਂਕਾਂ ਤੋਪਾਂ ਦੇ ਨਾਲ ਉਡਾ ਦਿੱਤੇ ਗਏ। ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਨਾਲ ਕੀ ਹੋ ਗਿਆ। ਇਸ ਕਰਕੇ ਕਦੋਂ ਕਿੱਥੇ ਅਤੇ ਕਿਵੇਂ ਇਹਨੇ ਆਉਣਾ ਇਹਦਾ ਪਤਾ ਨਹੀਂ। 9 ਸਤੰਬਰ ਦੀ ਗੱਲ ਹੈ, ਸ਼ਾਮ ਦਿਨ ਥੋੜ੍ਹਾ ਜਿਹਾ ਮੈਨੂੰ ਭਾਈ ਸਾਹਿਬ ਨੇ ਦੱਸਿਆ ਕਿ ਸਰਪੰਚ ਸਾਹਿਬ ਪੂਰੇ ਹੋ ਗਏ। ਮੈਂ ਕਿਹਾ ਵੀ ਹੁਣ ਤਾਂ ਟਾਈਮ ਨਹੀਂ, ਕਿਉਂਕਿ ਸਿਹਤ ਕਮਜ਼ੋਰ ਕੀ ਇਸ ਕਰਕੇ ਆ ਨਹੀਂ ਜਾਂਦਾ ਅਤੇ ਸਵੇਰੇ ਇੱਥੋਂ ਸਵੇਰੇ ਅਗਲੇ ਦਿਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸੀ। ਸੋ ਇੱਥੇ ਇਕੱਠੇ ਹੋਏ। ਇਸ ਤੋਂ ਬਾਅਦ ਮੈਂ ਸਰਪੰਚ ਸਾਹਿਬ ਦਾ ਸਰਪੰਚ ਸਵਾਲ ਬੂਟਾ ਸਿੰਘ ਜੀ ਅਤੇ ਭਾਈ ਸਾਹਿਬ ਹੋਰ ਅਸੀਂ ਕਿੰਨੇ ਘਰ ਗਏ, ਪਰ ਜਦੋਂ ਅੱਗੇ ਜਾ ਕੇ ਘਰ ਦਾ ਮਾਹੌਲ ਵੇਖਿਆ ਅਤੇ ਉੱਥੋਂ ਪਤਾ ਲੱਗਾ ਵੀ ਜਦ ਤੱਕ ਸਵਾਸ ਤਦ ਤੱਕ ਆਸ ਭਾਈ ਸਾਹਿਬ ਨੂੰ ਫਿਰ ਲੈ ਗਏ। ਪਾਣੀ ਜਿੰਨਾ ਉੱਥੇ ਦੇਣਾ ਦੇਣਾ ਸੀ ਉਹ ਉਹਨਾਂ ਨੇ ਦੇਣਾ ਦੇਣਾ ਸੀ। ਜਿਹੜੇ ਰਾਹਾਂ ਦਾ ਜਿੱਥੇ ਕਿੱਥੇ ਸੈਰ ਕਰਨੀ ਸੀ ਜਾਂ ਜਾਣਾ ਸੀ ਜਾਂ ਉੱਥੇ ਦੇਣਾ ਦੇਣਾ ਉਹਨਾਂ ਨੇ ਦੇਣਾ ਸੀ, ਉਹ ਦੇਖ ਕੇ ਅਗਲੇ ਦਿਨ ਵਾਪਸ ਆ ਗਏ। ਸੋ ਸਾਰੇ ਸਾਧ ਜੀਓ ਬੜੇ ਪ੍ਰੇਮ ਦੇ ਨਾਲ ਭਾਈ ਸਾਹਿਬ ਨੇ ਵੀ ਪਤਾ ਕਿਰਤੂ ਦੇ ਵਿੱਚ ਸਮਝਾਇਆ ਹੈ ਇਹ ਜਿਹੜੀ ਮੌਤ ਹੈ ਇਹਦਾ ਕੋਈ ਪਤਾ ਨਹੀਂ, ਇਹਨੇ ਕਦੋਂ ਆ ਜਾਣਾ, ਕਿੱਥੇ ਆ ਜਾਣਾ ਹੈ ਅਤੇ ਕਿਵੇਂ ਆਉਣਾ। ਬਾਬਾ ਨਾਲ ਕੀ ਨੇ ਵੀ ਇਹ ਗੱਲ ਕਹੀ ਹੈ, ਬਾਬਾ ਕਿਆ ਜਾਣਾ ਕੈਸਾ ਮਰਨਾ। ਇਹ ਕੋਈ ਜਗ ਕੁਮਾਰ ਜਨ ਕੇ ਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਕਹਿੰਦੇ ਨੇ ਬਾਬਾ ਕਿਆ ਜਾਣਾ ਕੈਸਾ ਮਰਨਾ। ਸੋ ਭਾਈ ਸਾਹਿਬ ਵਿੱਚ ਬੜੀ ਹੀ ਜਦੋਂ ਜਹਿਦ ਦੇ ਨਾਲ ਮੇਰੀ ਦੁਆਈ ਤੋਂ ਬਾਅਦ ਸਾਡੇ ਤੋਂ ਵਿਛੜ ਗਏ ਹਨ। ਸਾਨੂੰ ਬਹੁਤ ਇਸ ਦਾ ਦੁੱਖ ਹੈ, ਇੱਕ ਮਿਲਣਸਾਰ ਆਦਮੀ, ਇੱਕ ਹਸਮੁੱਖ ਆਦਮੀ, ਇੱਕ ਗਿਆਨਤਦਾਰ ਆਦਮੀ, ਇੱਕ ਇਮਾਨਦਾਰ ਆਦਮੀ ਸਾਡੇ ਵਿੱਚ ਨਹੀਂ ਹੈ। ਸੋ ਸਾਰੀ ਸੰਗਤ ਜੀ ਤੁਸੀਂ ਬੜੇ ਪ੍ਰੇਮ ਦੇ ਨਾਲ ਕਥਾ ਕੀਰਤਨ ਸੁਣਿਆ ਹੈ, ਹੁਕਮਨਾਮਾ ਹੋਇਆ ਹੈ, ਸੋ ਬੋਲਣ ਦੀ ਗਲਤੀ ਹੋ ਗਈ ਹੋਵੇ ਅਤੇ ਮਾਫ ਕਰਨੀ ਅਤੇ ਪਾਠਾ ਕਰਨੀ। ਸੱਚੇ ਪਾਤਸ਼ਾਹ ਮਿਹਰ ਕਰ, ਦਇਆ ਕਰ, ਕਥਾ ਕੀਰਤਨ ਦਾ ਫਲ ਉਸ ਵਿਕਰੀ ਨੂੰ ਬਖਸ਼ ਕਰਨ ਅਤੇ ਉਹਨਾਂ ਦਾ ਵਾਸਤਾ ਆਪਣੇ ਚਰਨਾਂ ਦੇ ਬਖਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਜੋਰੀ ਵਿੱਚ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਸੀਂ ਸਾਰੇ ਹੀ ਮੇਰੇ ਛੋਟੇ ਵੀਰ ਸਰਦਾਰ ਅਮਰੀਕ ਸਿੰਘ ਜੀ ਸਾਬਕਾ ਸਰਪੰਚ ਦੇ ਸ਼ੋਕਮਈ ਸਮਾਗਮ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਹਾਜ਼ਰ ਹੋਏ ਹੋ। ਸੋ ਮੈਂ ਆਪ ਸਭ ਨੂੰ ਜੀਆਂ ਕਹਿੰਦਾ ਹਾਂ ਅਤੇ ਧੰਨਵਾਦ ਕਰਦਾ ਹਾਂ। ਸਭ ਤੋਂ ਵੱਡੀ ਗੱਲ, ਪਿਛਲੀ ਹੋਈ ਰੂਹ ਨੂੰ ਸ਼ਰਧਾਂਜਲੀ ਦੇਣੀ ਇਹ ਇਹੀ ਹੁੰਦੀ ਹੈ ਕਿ ਤੁਹਾਡਾ ਕਿੰਨਾ ਕੁ ਉਹਦੇ ਨਾਲ ਪਿਆਰ ਸੀ, ਕਿੰਨਾ ਕੁ ਉਹਦੇ ਨਾਲ ਤੁਹਾਡਾ ਸਹਿਯੋਗ ਸੀ। ਇਹ ਅੱਜ ਦਾ ਜਿਹੜਾ ਇਕੱਠ ਹੈ ਉਹ ਆਪਣੇ ਆਪ ਦੇ ਵਿੱਚ ਹੀ ਦੱਸ ਰਿਹਾ ਹੈ ਕਿ ਤੁਸੀਂ ਉਸ ਨੂੰ ਬਹੁਤ ਪਿਆਰ ਕਰਦੇ ਸਨ। ਜਿਵੇਂ ਬਾਬਾ ਜੀ ਨੇ ਦੱਸਿਆ ਕਿ ਬੜੇ ਇਮਾਨਦਾਰ, ਬੜੇ ਸ਼ੋਹਰਤਮੰਦ, ਸੇਵਾਦਾਰ, ਉਹ ਕਿਸੇ ਨੂੰ ਭੁੱਲਿਆ ਨਹੀਂ, ਨਾ ਹੀ ਮੈਨੂੰ ਦੱਸਣ ਦੀ ਲੋੜ ਆ। ਸੋ ਅੱਜ ਤੁਸੀਂ ਇੱਥੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਆਏ ਹੋ। ਮੈਂ ਆਪਣੇ ਨਗਰ ਪੰਚਾਇਤ ਪਿੰਡ ਦੇ ਸਾਰੇ ਮੋਹਤਵਾਰ ਮਾਈ ਭਾਈ ਬਜ਼ੁਰਗ ਭੈਣਾਂ ਅਤੇ ਰਿਸ਼ਤੇਦਾਰ ਸਮੂਹ ਜਿੰਨੇ ਵੀ ਸਾਡੇ ਰਿਸ਼ਤੇਦਾਰ ਹਨ ਜਾਂ ਅਮਰੀਕ ਸਿੰਘ ਜੀ ਦੇ ਦੋਸਤ ਮਿੱਤਰ, ਇਲਾਕਾ ਨਿਵਾਸੀ ਪੰਚ ਸਰਪੰਚ, ਮੇਰੇ ਭਤੀਜੇ
ਅਤੇ ਨਾਲ ਦੇ ਸਾਥੀ ਪੁਲਿਸ ਵਾਲੇ ਜਾਂ ਮੇਰੇ ਦਫ਼ਤਰ ਦੇ ਹੈਲਥ ਡਿਪਾਰਟਮੈਂਟ ਦੇ ਫਰੀਦਕੋਟ ਤੋਂ ਆਏ ਜਿਹੜੇ ਮੇਰੇ ਸਾਥੀ ਹਨ, ਮੈਂ ਉਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਰਿਆਂ ਨੇ ਅੱਜ ਇੱਥੇ ਆ ਕੇ ਮੇਰੇ ਛੋਟੇ ਵੀਰ ਨੂੰ ਸ਼ਰਧਾਂਜਲੀ ਦਿੱਤੀ ਹੈ ਅਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਹਨ। ਸਾਧ ਸੰਗਤ ਜੀ, ਸਿਆਣੇ ਕਹਿੰਦੇ ਹਨ ਕਿ ਜੇਕਰ ਖੁਸ਼ੀਆਂ ਘਰ ਦੇ ਵਿੱਚ ਆਉਂਦੀਆਂ ਹਨ ਤਾਂ ਖੁਸ਼ੀਆਂ ਨੂੰ ਵੰਡੋਂਗੇ ਤਾਂ ਖੁਸ਼ੀਆਂ ਦੇ ਵਿੱਚ ਵਾਧਾ ਹੁੰਦਾ ਹੈ। ਇਸੇ ਤਰ੍ਹਾਂ ਹੀ ਜੇਕਰ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਆਉਂਦੀ ਹੈ, ਉਹ ਦੁੱਖ ਵੀ ਜੇ ਆਪਾਂ ਵੰਡੀਏ ਤਾਂ ਵੰਡਾਇਆਂ ਤੋਂ ਘਟਦਾ ਹੈ। ਸੋ ਤੁਸੀਂ ਸਾਡੇ ਪਰਿਵਾਰ ਦਾ ਅੱਜ ਸਾਰਿਆਂ ਨੇ ਰਲ ਮਿਲ ਕੇ ਦੁੱਖ ਵੰਡਾਇਆ ਹੈ, ਮੈਂ ਇਸ ਲਈ ਸਾਰਿਆਂ ਦਾ ਧੰਨਵਾਦੀ ਹਾਂ। ਅੱਜ ਸੱਚੀ ਸੁੱਚੀ ਜਿਹੜੀ ਸਰਤਾਜਲੀ ਸੀ ਉਹ ਇਹੀ ਹੁੰਦੀ ਹੈ ਕਿ ਭਾਈ ਸਾਹਿਬ ਨੇ ਕੀਰਤਨ ਕੀਤਾ ਹੈ, ਕਥਾ ਕੀਤੀ ਹੈ, ਕੁਛ ਕਹਾਣੀਆਂ ਰਾਹੀਂ ਆਪਣੇ ਮਾਤ ਲੋਕ ਆਪਣੇ ਦੁਨੀਆਦਾਰੀ ਦੇ ਲੋਕਾਂ ਨੂੰ ਸਮਝਾਇਆ ਹੈ ਕਿ ਕਿਸ ਤਰ੍ਹਾਂ ਜਿਹੜੀ ਮੌਤ ਹੈ ਉਹ ਤਾਂ ਅਟਲ ਹੈ। ਸੋ ਜਿਹੜੀ ਮੌਤ ਆ ਉਹਦਾ ਸਮਾਂ, ਟਾਈਮ, ਜਗ੍ਹਾ ਉਹ ਸਭ ਕੁਛ ਪਹਿਲਾਂ ਹੀ ਲਿਖੇ ਹੁੰਦੇ ਹਨ, ਲੇਕਿਨ ਆਪਾਂ ਬਹੁਤ ਕੁਛ ਕੋਸ਼ਿਸ਼ ਕਰਦੇ ਹਾਂ ਕਿ ਇਸ ਆਦਮੀ ਨੂੰ ਬਚਾਇਆ ਜਾਵੇ। ਸੋ ਸਾਡੇ ਪਰਿਵਾਰ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਭਾਈ ਸਾਹਿਬ ਨੂੰ ਬਚਾਉਣ ਦੀ, ਪਰ ਜੋ ਪਰਮਾਤਮਾ ਦੇ ਵੱਸ ਹੈ ਉਹ ਹੋ ਕੇ ਹੀ ਰਹਿਣਾ ਸੀ। ਸੋ ਮੈਂ ਦੁਬਾਰਾ ਫਿਰ ਆਈ ਹੋਈ ਸਾਰੀ ਸਾਧ ਸੰਗਤ, ਰਿਸ਼ਤੇਦਾਰ, ਮਿੱਤਰ, ਦੋਸਤ ਸਾਰਿਆਂ ਦਾ ਤਹਿ ਦਿਲੋਂ, ਆਪਣੇ ਵੱਲੋਂ ਅਤੇ ਸਾਰੇ ਪਰਿਵਾਰ ਵੱਲੋਂ ਧੰਨਵਾਦ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਮਾਜ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕ ਸਿੰਘ ਸਾਬਕਾ ਸਰਪੰਚ ਦੇ ਵੱਡੇ ਭਾਈ ਸਨ, ਸਾਰੀ ਸੰਗਤ ਦਾ ਧੰਨਵਾਦ ਅਤੇ ਜੀ ਆਇਆਂ ਨੂੰ ਆ ਕੇ ਗਏ ਹਨ ਕਮੇਟੀ ਵੱਲੋਂ ਅਤੇ ਨਗਰ ਦੀ ਪੰਚਾਇਤ ਵੱਲੋਂ। ਸਾਡੇ ਵੱਲੋਂ ਵੀ ਇਹ ਬੇਨਤੀ ਹੈ, ਜੋ ਵੀ ਸੰਗਤ ਪਹੁੰਚੀ ਹੈ ਸਾਰੀ ਸੰਗਤ ਦਾ ਧੰਨਵਾਦ ਜੀ ਆਖਿਆ ਜਾਂਦਾ ਹੈ। ਹੁਣ ਭਾਈ ਜੋ ਇਹਨਾਂ ਨੇ ਪਰਿਵਾਰ ਨੇ ਸੇਵਾ ਕੀਤੀ ਹੈ, ਜੋ ਭਾਈ ਆਪਣੇ ਪਿੰਡ ਦੇ ਵਿੱਚ ਮਸੀਤ ਵਾਸਤੇ 1100 ਰੁਪਈਆ ਸੇਵਾ ਕਰਦੇ ਹਨ, ਜੋ ਬਾਬਾ ਸਾਡੇ ਖੇਤ ਇੱਕ ਸ਼ਹੀਦੀ ਜਗ੍ਹਾ ਹੈ 1100 ਰੁਪਈਆ ਵੀ ਉਹਨਾਂ ਵਾਸਤੇ ਸੇਵਾ ਕਰਦੇ ਹਨ। ਇੱਕ ਸਾਡੇ ਪਿੰਡ ਦੇ ਵਿੱਚ ਜੋ ਜਗ੍ਹਾ ਹੈ ਬਾਬਾ ਮੀਆਂ ਰਾਮ ਜੀ, ਉਹਨਾਂ ਦੇ ਵਾਸਤੇ ਵੀ 1100 ਰੁਪਈਆ ਸੇਵਾ ਕਰਦੇ ਹਨ। ਬਾਬਾ ਥੇ ਵਾਲਾ ਜੋ ਭਾਈ ਹਰ ਸਾਲ ਮੇਲਾ ਲੱਗਦਾ ਹੈ ਉਸ ਵਾਸਤੇ ਵੀ 1100 ਰੁਪਈਆ ਸੇਵਾ ਕਰਦੇ ਹਨ, ਅਤੇ ਸ੍ਰੀ ਗੁਰਦੁਆਰਾ ਸਾਹਿਬ ਜੀ ਵਾਸਤੇ 2100 ਰੁਪਈਆ ਭੇਟਾ ਕਰਦੇ ਹਨ। ਜੋ ਵੀ ਖਜ਼ਾਨਿਆਂ ਦੇ ਵਿੱਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਜੋ ਭਾਈ ਸਾਧ ਸੰਗਤ ਜੋ ਵਿਛੜੇ ਹੋਏ ਰੂਹ ਨੂੰ ਸਾਰੀ ਸੇਵਾ ਦਾ ਫਲ ਪ੍ਰਾਪਤ ਹੋਵੇ, ਆਪਣੇ ਕੋਲ ਇਹੀ ਹੁਣ ਬਚਨ ਹਨ। ਜੋ ਅੱਗੇ ਭਾਈ ਬੇਨਤੀ ਹੈ ਆਪਣੇ ਪ੍ਰਾਇਮਰੀ ਸਕੂਲ ਵਾਸਤੇ, ਜੋ ਉਸਦਾ ਗੇਟ ਠੀਕ ਨਹੀਂ ਗਾ, ਇਹ ਜੋ ਪ੍ਰੀਤਮ ਸਿੰਘ ਡਾਕਟਰ ਅਮਰੀਕ ਸਿੰਘ ਦੇ ਵੱਡੇ ਭਾਈ ਸਾਹਿਬ, ਇਹਨਾਂ ਵੱਲੋਂ ਉਹ ਗੇਟ ਬਣਾਇਆ ਜਾਊਗਾ ਬੜੇ ਸੁਚੱਜੇ ਢੰਗ ਨਾਲ। ਉਸ ਗੇਟ 'ਤੇ ਚਾਹੇ 20,000 ਲੱਗਦਾ, ਚਾਹੇ 25,000 ਲੱਗਦਾ, ਚਾਹੇ 50,000 ਲੱਗਦਾ, ਉਹ ਭਾਈ ਆਪਦੇ ਛੋਟੇ ਵੀਰ ਦੀ ਯਾਦ ਕਰਦੇ ਵਿੱਚ ਉਹ ਗੇਟ ਬਣਾਇਆ ਜਾਊਗਾ। ਉਹ ਵੀ ਸੇਵਾ ਸਤਿਗੁਰੂ ਪ੍ਰਵਾਨ ਕਰਨਾ। ਹੁਣ ਬੇਨਤੀ ਹੈ ਸਾਰੀ ਸੰਗਤ ਨੂੰ, ਜੋ ਸਾਡੀਆਂ ਭੈਣਾਂ ਬੀਬੀਆਂ ਪਹੁੰਚੀਆਂ ਹਨ, ਅਤੇ ਭਾਈ ਲੰਗਰ ਪਾਣੀ ਜੋ ਸੰਗਤਾਂ ਵਾਸਤੇ ਤਿਆਰ ਕੀਤਾ ਹੈ, ਸਾਰੀ ਸੰਗਤ ਨੇ ਲੰਗਰ ਪਾਣੀ ਛਕਣ ਦੀ ਕਿਰਪਾਲਤਾ ਕਰਨੀ ਲੋੜ ਮੁਤਾਬਕ। ਪਹਿਲਾਂ ਸਾਡੇ ਵੀਰ ਭਾਈ ਲੰਗਰ ਛਕਣਗੇ, ਉਸ ਤੋਂ ਬਾਅਦ ਸਾਡੀਆਂ ਭੈਣਾਂ ਮਿਤਾਵਾਂ ਲੋੜ ਮੁਤਾਬਕ ਲੰਗਰ ਛਕਣ ਦੀ ਕਿਰਪਾਲਤਾ ਕਰਨੀ, ਅਤੇ ਜੋ ਭਾਈ ਹੁਣ ਦੇਰ ਵਰਤੋਂ ਵੀ ਸਾਰੀ ਸੰਗਤ ਨੇ ਦੇਰ ਲੈ ਕੇ ਲੰਗਰ ਪਾਣੀ, ਚਾਹ ਪਾਣੀ ਜਿੰਨੀ ਵੀ ਲੋੜ ਆ ਛਕਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।